ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਅੱਜ ਦਾ ਜਿਹੜਾ ਟੋਪਿਕ ਹੈ ਇਹ ਕੈਲਰੀਜ਼ ਦੇ ਰਿਲੇਟਡ ਆ ਕਿ ਕੈਲਰੀਜ਼ ਕੀ ਹੈ। ਅਤੇ ਇਸ ਵੀਡੀਓ ਵਿੱਚ ਆਪਾਂ ਤਿੰਨ ਚਾਰ ਚੀਜ਼ਾਂ ਕਵਰ ਕਰਾਂਗੇ। ਅਤੇ ਉਹ ਚੀਜ਼ਾਂ ਇਹ ਹੈ ਕਿ ਵਟ ਇਜ਼ ਦ ਕੈਲਰੀਜ਼, ਕਿ ਕੈਲਰੀਜ਼ ਕੀ ਹੁੰਦੀਆਂ ਹੈ, ਹਾਊ ਮੈਨੀ ਕੈਲਰੀਜ਼ ਡੂ ਯੂ ਨੀਡ ਟੂ ਲੂਜ਼ ਔਰ ਗੇਨ ਵੇਟ, ਕਿ ਤੁਹਾਨੂੰ ਕਿੰਨੀਆਂ ਕੈਲਰੀਜ਼ ਦੀ ਜ਼ਰੂਰਤ ਆ ਜੇ ਤੁਸੀਂ ਵੇਟ ਲੂਜ਼ ਕਰਨਾ ਹੈ ਜਾਂ ਤੁਸੀਂ ਵੇਟ ਗੇਨ ਕਰਨਾ ਆ। ਅਤੇ ਹਾਊ ਕੈਲਰੀਜ਼ ਵਰਕ ਥਰੂ ਆਊਟ ਦਾ ਡੇ, ਕਿ ਕੈਲਰੀਜ਼ ਵਰਕ ਕਿੱਦਾਂ ਕਰਦੀਆਂ ਹੈ, ਕਿ ਜਿਹੜਾ ਤੁਹਾਡਾ ਈਚ ਡੇ ਹੈ, ਐਵਰੀ ਡੇ ਹੈ, ਕੈਲਰੀਜ਼ ਕਿਵੇਂ ਵਰਕ ਕਰਦੀਆਂ ਹੈ ਤੁਹਾਡੇ ਦਿਨ ਵਿੱਚ। ਅਤੇ ਉਹਦੇ ਬਾਰੇ ਆਪਾਂ ਨੌਲੇਜ ਆਪਾਂ ਇੱਥੇ ਸ਼ੇਅਰ ਕਰਾਂਗੇ ਵੀਡੀਓ 'ਤੇ। ਅਤੇ ਨਾਲ ਨਾਲ ਅਸੀਂ ਇੱਕ ਹੋਰ ਚੀਜ਼ ਕਵਰ ਕਰਾਂਗੇ ਇਹਦੇ ਵਿੱਚ ਕਿ ਜਿਹੜੇ ਆਪਾਂ ਫੂਡ ਖਾਂਦੇ ਆ, ਪ੍ਰੋਟੀਨ ਹੋ ਗਿਆ, ਕਾਰਬਸ ਹੋ ਗਏ ਜਾਂ ਫੈਟ ਹੋ ਗਈ ਤੁਹਾਡੇ ਫੂਡ 'ਚ, ਅਤੇ ਉਹਦੇ ਵਿੱਚ ਈਚ ਸਬਸਟਾਂਸ ਵਿੱਚ ਕਿੰਨੀਆਂ ਕੈਲਰੀਜ਼ ਹੁੰਦੀਆਂ ਆ। ਫੋਰ ਐਗਜ਼ਾਮਪਲ ਪ੍ਰੋਟੀਨ 'ਚ ਕਿੰਨੀਆਂ ਕੈਲਰੀਜ਼ ਹੁੰਦੀਆਂ, ਫੈਟ 'ਚ ਕਿੰਨੀਆਂ ਕੈਲਰੀਜ਼ ਹੁੰਦੀਆਂ ਜਾਂ ਕਾਰਬਸ 'ਚ ਕਿੰਨੀਆਂ ਕੈਲਰੀਜ਼ ਹੁੰਦੀਆਂ। ਇਹ ਸਾਰੀਆਂ ਚੀਜ਼ਾਂ ਆਪਾਂ ਇਸ ਵੀਡੀਓ ਵਿੱਚ ਕਵਰ ਕਰਾਂਗੇ। ਅਤੇ ਲੈਟਸ ਸਟਾਰਟ। ਜਿਹੜੀਆਂ ਕੈਲਰੀਜ਼ ਆ ਇਹਨੂੰ ਐਨਰਜੀ ਬੋਲਦੇ ਆ, ਕਿ ਜਿਹੜਾ ਆਪਾਂ ਫੂਡ ਖਾਂਦੇ ਆ ਸਾਨੂੰ ਇਹਦੇ ਵਿੱਚੋਂ ਐਨਰਜੀ ਮਿਲਦੀ ਆ, ਹੈ ਨਾ। ਅਤੇ ਕੋਈ ਵੀ ਆਪਾਂ ਥਰੂ ਆਊਟ ਦਾ ਡੇ ਕੰਮ ਕਰਦੇ ਹਾਂ ਉਹਦੇ ਵਾਸਤੇ ਸਾਨੂੰ ਐਨਰਜੀ ਦੀ ਜ਼ਰੂਰਤ ਆ, ਅਤੇ ਐਨਰਜੀ ਸਾਨੂੰ ਫੂਡ ਤੋਂ ਮਿਲਦੀ ਆ, ਅਤੇ ਐਨਰਜੀ ਨੂੰ ਹੀ ਕੈਲਰੀਜ਼ ਬੋਲਦੇ ਆ। ਅਤੇ ਇੱਕ ਜਿਹੜਾ ਵੇ ਆ ਕਿ ਜਿਹੜੀ ਤੁਹਾਡੀ ਬੋਡੀ ਦੇ ਅੰਦਰ ਐਨਰਜੀ ਨੂੰ ਬਜਟ ਕਰਨ ਦਾ ਵੇ ਆ ਕਿ ਤੁਸੀਂ ਕਿੰਨਾ ਖਾਣਾ ਜਾਂ ਕਿੰਨਾ ਨਹੀਂ ਖਾਣਾ ਆ, ਅਤੇ ਉਸ ਯੂਨਿਟ ਨੂੰ ਕੈਲਰੀਜ਼ ਬੋਲਦੇ ਆ। ਅਤੇ ਥਰੂ ਆਊਟ ਦੇ ਕੈਲਰੀਜ਼ ਜਿਹੜੀ ਐਨਰਜੀ ਤੁਸੀਂ ਸਰੀਰ ਦੇ ਅੰਦਰ ਪਾਉਂਦੇ ਆ, ਅਤੇ ਉਹਦੇ ਥਰੂ ਤੁਸੀਂ ਆਪਣਾ ਇੱਕ ਹੈਲਥੀ ਵੇਟ ਮੇਨਟੇਨ ਕਰਦੇ ਆ ਜਾਂ ਵੇਟ ਲੂਜ਼ ਕਰਦੇ ਆ ਜਾਂ ਗੇਨ ਕਰਦੇ ਆ। ਅਤੇ ਇੱਕ ਜਿਹੜਾ ਹੈਲਥੀ ਮੇਨਟੇਨ ਵੇਟ ਆ ਅਤੇ ਉਹਨੂੰ ਮੇਨਟੇਨ ਰੱਖਣ ਦੇ ਲਈ ਤੁਹਾਨੂੰ ਜਿੰਨੀਆਂ ਤੁਸੀਂ ਐਨਰਜੀ ਥਰੂ ਆਊਟ ਦੇ ਡੇ ਤੁਸੀਂ ਬਰਨ ਕਰਦੇ ਆ, ਐਨਰਜੀ ਤੁਸੀਂ, ਹੈ ਨਾ, ਐਨਰਜੀ ਜਿਹੜੀਆਂ ਹੁਣ ਕੈਲਰੀਜ਼ ਦੀ ਗੱਲ ਕਰ ਰਹੇ ਹਾਂ ਕਿ ਐਨਰਜੀ ਹੀ ਕੈਲਰੀਜ਼ ਹੈ, ਜਿੰਨੀਆਂ ਤੁਸੀਂ ਕੈਲਰੀਜ਼ ਬਰਨ ਕਰਦੇ ਆ ਥਰੂ ਆਊਟ ਦੇ ਡੇ, ਜੇ ਤੁਸੀਂ ਉਨੀਆਂ ਹੀ ਸੇਮ ਅਮਾਊਂਟ ਆਫ ਕੈਲਰੀਜ਼ ਤੁਸੀਂ ਕੰਜ਼ਿਊਮ ਕਰਦੇ ਆ ਅਤੇ ਤੁਸੀਂ ਇੱਕ ਹੈਲਥੀ ਵੇਟ ਮੇਨਟੇਨ ਕਰਦੇ ਆ। ਅਤੇ ਜੇ ਇੱਥੇ ਗੱਲ ਕੀਤੀ ਜਾਵੇ ਕਿ ਤੁਸੀਂ ਜੇ ਤੁਸੀਂ ਕੈਲਰੀਜ਼ ਖਾ ਰਹੇ ਆ, ਜ਼ਿਆਦਾ ਖਾ ਰਹੇ ਆ, ਅਤੇ ਤੁਸੀਂ ਬਰਨ ਘੱਟ ਕਰ ਰਹੇ ਆ, ਹੈ ਨਾ, ਐਕਸਪੈਂਡ ਘੱਟ ਕਰ ਰਹੇ ਆ ਕੈਲਰੀਜ਼, ਅਤੇ ਤੁਸੀਂ ਵੇਟ ਗੇਨ ਕਰਦੇ ਆ। ਜੇ ਤੁਸੀਂ ਕੈਲਰੀਜ਼ ਘੱਟ ਖਾ ਰਹੇ ਆ ਅਤੇ ਕੈਲਰੀਜ਼ ਬਰਨ ਜ਼ਿਆਦਾ ਕਰ ਰਹੇ ਆ, ਸਪੈਂਡ ਜ਼ਿਆਦਾ ਕਰ ਰਹੇ ਆ, ਅਤੇ ਤੁਸੀਂ ਵੇਟ ਲੂਜ਼ ਕਰਦੇ ਆ। ਕੈਲਰੀਜ਼ ਨੂੰ ਹੋਰ ਡੈਪਥ ਵਿੱਚ ਸਮਝਣ ਲਈ ਇੱਕ ਐਗਜ਼ਾਮਪਲ ਇੱਥੇ ਯੂਜ਼ ਕਰਦੇ ਹਾਂ ਕਿ ਫੋਰ ਐਗਜ਼ਾਮਪਲ ਇੱਕ ਪੀਜ਼ਾ ਆ, ਹੈ ਨਾ, ਪੀਜ਼ੇ ਦੀ ਇੱਕ ਸਲਾਈਸ ਆ, ਇੱਕ ਪੀਜ਼ੇ ਦੀ ਸਲਾਈਸ ਵਿੱਚ, ਹੈ ਨਾ, ਜੇ ਕਹਿ ਲਓ 200 ਤੋਂ 250 ਕੈਲਰੀਜ਼ ਆ। ਇੱਕ ਸੇਬ ਆ, ਸੇਬ ਦੇ ਵਿੱਚ ਅਬਾਊਟ 50 to 60 ਕੈਲਰੀਜ਼ ਆ, 50 ਤੋਂ 60 ਕੈਲਰੀਜ਼ ਹੋ ਗਈਆਂ ਨਾ। ਇੱਕ ਪੀਸ ਆਫ ਬ੍ਰੈਡ, ਕਿ ਬ੍ਰੈਡ ਦਾ ਪੀਸ ਆ ਉਹਦੇ ਵਿੱਚ ਹੋ ਗਈਆਂ 50 ਤੋਂ 70 ਕੈਲਰੀਆਂ ਨਾ। ਅਤੇ ਜਦੋਂ ਆਪਾਂ ਇਹ ਕੈਲਰੀਜ਼ ਨਾ ਐਨਰਜੀ ਕੰਜ਼ਿਊਮ ਕਰਦੇ ਆ, ਇਹ ਸਾਡੇ ਸਰੀਰ ਦੇ ਅੰਦਰ ਪਹਿਲੇ ਜਾਂਦੀ ਆ, ਇਹਨੂੰ ਆਪਾਂ ਡਾਈਜੈਸਟ ਕਰਦੇ ਹਾਂ। ਡਾਈਜੈਸਟ ਕਰਨ ਤੋਂ ਬਾਅਦ ਜਿਹੜਾ ਫੂਡ ਆ ਉਹ ਅੱਗੇ ਛੋਟੇ ਛੋਟੇ ਮੋਲੀਕਿਊਲ 'ਚ ਜਾਂਦਾ ਬੋਡੀ 'ਚ, ਅਤੇ ਉਦੋਂ ਹੀ ਐਨਰਜੀ ਵਿੱਚ ਟਰਾਂਸਫਰ ਹੁੰਦਾ ਹੈ। ਅਤੇ ਜਦੋਂ ਸਾਡੀ ਬੋਡੀ ਨੂੰ ਲੋੜ ਹੁੰਦੀ ਹੈ ਐਨਰਜੀ ਦੀ, ਨਾ, ਕੋਈ ਵੀ ਆਪਾਂ ਐਕਟੀਵਿਟੀ ਕਰ ਰਹੇ ਹਾਂ, ਸਾਡੇ ਸਰੀਰ ਨੂੰ ਐਨਰਜੀ ਦੀ ਜ਼ਰੂਰਤ ਆ, ਉਦੋਂ ਜਿਹੜੇ ਆਪਾਂ ਫੂਡ ਖਾਧਾ ਆ ਉਹ ਐਨਰਜੀ ਵਿੱਚ ਕਨਵਰਟ ਹੁੰਦਾ ਆ, ਉਹ ਕੈਲਰੀਜ਼ ਐਨਰਜੀ 'ਚ ਕਨਵਰਟ ਹੁੰਦੀ ਆ, ਅਤੇ ਸਾਡੀ ਐਕਟੀਵਿਟੀ 'ਚ ਸਾਨੂੰ ਹੈਲਪ ਕਰਦੀਆਂ ਨੇ। ਅਗਲੀ ਚੀਜ਼ ਆਪਾਂ ਕਵਰ ਕਰਾਂਗੇ ਕਿ ਹਾਊ ਮੈਨੀ ਕੈਲਰੀਜ਼ ਡੂ ਯੂ ਬਰਨ ਥਰੂ ਆਊਟ ਦਾ ਡੇ, ਕਿ ਤੁਸੀਂ ਪੂਰੇ ਦਿਨ 'ਚ ਕਿੰਨੀ ਕੈਲਰੀਜ਼ ਬਰਨ ਕਰਦੇ ਆ। ਅਤੇ ਇੱਕ ਉਹਦੀ ਆਪਾਂ ਇੱਕ ਐਗਜ਼ਾਮਪਲ ਲੈ ਲੈਂਦੇ ਹਾਂ ਕਿ ਐਨ ਐਵਰੇਜ ਜਿਹੜੀ ਆ 10% ਕੈਲਰੀਜ਼ ਆ ਤੁਹਾਡੀਆਂ, ਉਹ ਸਿਰਫ ਡਾਈਜੈਸ਼ਨ, ਜਿਹੜਾ ਤੁਸੀਂ ਫੂਡ ਖਾਧਾ ਹੈ, ਕਿਸੇ ਵੀ ਤਰ੍ਹਾਂ ਦਾ ਫੂਡ ਖਾਧਾ ਹੈ, ਉਹਨੂੰ ਡਾਈਜੈਸਟ ਕਰਨ ਲਈ ਤੁਹਾਡੀ ਬੋਡੀ 10% ਤੁਹਾਡੇ ਕੈਲਰੀਜ਼ ਯੂਜ਼ ਕਰਦੀ ਆ ਨਾ। ਅਤੇ ਦੂਜੇ ਨੰਬਰ 'ਤੇ ਆ ਗਿਆ ਆ 20%, 20% ਕੈਲਰੀਜ਼ ਆ ਜਿਹੜੀ ਤੁਹਾਡੀ ਬੋਡੀ ਉਦੋਂ ਯੂਜ਼ ਕਰਦੀ ਹੈ ਜਦੋਂ ਕੋਈ ਫਿਜ਼ੀਕਲ ਐਕਟੀਵਿਟੀ ਕਰਦੇ ਆ ਨਾ। ਕੋਈ ਫਿਜ਼ੀਕਲ ਐਕਟੀਵਿਟੀ, ਚਾਹੇ ਉਹ ਵੋਕਿੰਗ ਹੋ ਗਈ, ਰਨਿੰਗ ਹੋ ਗਈ, ਚਾਹੇ ਤੁਸੀਂ ਸਟੈਂਡ ਆ, ਹੈ ਨਾ, ਕਿਸੇ ਚੀਜ਼ 'ਤੇ ਖੜ੍ਹੇ ਆ, ਜਾਂ ਕੋਈ ਘਰ ਦਾ ਕੰਮ ਕਰ ਰਹੇ ਆ, ਜਾਂ ਤੁਸੀਂ ਬਾਹਰ ਕੋਈ ਜੋਬ ਕਰ ਰਹੇ ਆ, ਕੋਈ ਵੀ ਤੁਹਾਡੀ ਜਿਹੜੀ ਫਿਜ਼ੀਕਲ ਐਕਟੀਵਿਟੀਜ਼ ਆ ਉਹਦੇ ਵਾਸਤੇ ਨੀਅਰ ਅਬਾਊਟ 20% ਕੈਲਰੀਜ਼ ਤੁਹਾਡੀ ਬੋਡੀ ਯੂਜ਼ ਕਰਦੀ ਆ। ਅਤੇ ਸਭ ਤੋਂ ਜ਼ਿਆਦਾ ਤੀਜੇ ਨੰਬਰ 'ਤੇ ਆਉਂਦਾ ਹੈ ਕਿ ਸਭ ਤੋਂ ਜ਼ਿਆਦਾ ਜਿਹੜੀ ਤੁਹਾਡੀ ਬੋਡੀ ਐਨਰਜੀ ਯੂਜ਼ ਕਰਦੀ ਆ ਉਹ ਹੈਗਾ ਆ ਤੁਹਾਡੀ ਆਪਣੀ ਬੋਡੀ, ਜਿਹੜੇ ਅੰਦਰ ਤੁਹਾਡੇ ਔਰਗਨਸ ਆ, ਬੋਡੀ ਫੰਕਸ਼ਨਸ ਆ, ਉਹਨਾਂ ਨੂੰ ਆਪਰੇਟ ਕਰਨ ਲਈ ਤੁਹਾਡੀ ਬੋਡੀ ਨੀਅਰ ਅਬਾਊਟ 70% ਕੈਲਰੀਜ਼ ਯੂਜ਼ ਕਰਦੀ ਆ ਨਾ। ਅਤੇ ਅੱਗੇ ਆਪਾਂ ਆਹ ਚੀਜ਼ ਕਵਰ ਕਰਨੀ ਹੈ ਕਿ ਹਾਊ ਮੈਨੀ ਕੈਲਰੀਜ਼ ਡੂ ਯੂ ਨੀਡ ਟੂ ਲੂਜ਼ ਵੇਟ ਔਰ ਗੇਨ ਵੇਟ। ਇਹਦੇ ਵਿੱਚ ਸਿੰਪਲ ਇਹ ਹੈ ਕਿ ਜਿਹੜੀ ਆਪਾਂ ਲਾਸਟ ਪੋਰਸ਼ਨ 'ਚ ਚੀਜ਼ ਡਿਸਕਸ ਕੀਤੀ ਹੈ ਕਿ ਜਦੋਂ 70% ਕੈਲਰੀਜ਼ ਤੁਹਾਡੀ ਬੋਡੀ ਸਿਰਫ ਤੁਹਾਡੇ ਜਿਹੜੇ ਬੋਡੀ ਫੰਕਸ਼ਨ ਆ ਉਹਨਾਂ ਨੂੰ ਆਪਰੇਟ ਕਰਨ ਲਈ ਯੂਜ਼ ਕਰ ਰਹੀ ਆ, ਅਤੇ ਤੁਹਾਨੂੰ ਪਹਿਲੇ ਇਹ ਚੀਜ਼ ਫਾਈਂਡ ਆਊਟ ਕਰਨ ਦੀ ਲੋੜ ਆ ਕਿ 70% ਜਿਹੜੀਆਂ ਉਹ ਕੈਲਰੀਜ਼ ਆ ਕਿ ਐਗਜ਼ੈਕਟ ਕਿੰਨੀਆਂ ਕੈਲਰੀਜ਼ ਹੋ ਗਈਆਂ, ਉਹ 1500 ਕੈਲਰੀਜ਼ ਹੋ ਗਈਆਂ ਜਾਂ 2000 ਕੈਲਰੀਜ਼ ਹੋ ਗਈਆਂ। ਜਦੋਂ ਤੁਸੀਂ ਉਹ ਚੀਜ਼ ਫਾਈਂਡ ਆਊਟ ਕਰਦੇ ਆ ਥਰੂ BMR, ਜਿਹਨੂੰ
ਆਪਾਂ ਬੇਸ ਮੈਟਾਬੋਲਿਕ ਰੇਟ ਵੀ ਬੋਲਦੇ ਹਾਂ। ਅਤੇ ਤੁਸੀਂ ਦੈਨ ਉਸ ਤੋਂ ਬਾਅਦ ਈਜ਼ੀ ਆ, ਜੇ ਤੁਸੀਂ ਵੇਟ ਗੇਨ ਕਰਨਾ ਚਾਹੁੰਦੇ ਆ ਨਾ, ਮਸਲ ਗੇਨ ਕਰਨਾ ਚਾਹੁੰਦੇ ਆ, ਅਤੇ ਤੁਸੀਂ ਕੈਲਰੀਜ਼ ਸਰਪਲਸ ਵਿੱਚ ਖਾਂਦੇ ਆ ਕਿ ਐਨ ਐਵਰੇਜ ਜੇ ਤੁਸੀਂ 200 ਤੋਂ 300 ਕੈਲਰੀ ਸਰਪਲਸ ਵਿੱਚ ਖਾਂਦੇ ਆ, ਅਤੇ ਤੁਸੀਂ ਓਬੀਅਸਲੀ ਵੇਟ ਗੇਨ ਕਰੋਗੇ। ਅਤੇ ਜੇ ਦੂਜੇ ਪਾਸੇ ਜੇ ਅਸੀਂ ਗੱਲ ਕਰੀਏ, ਜੇ ਤੁਸੀਂ ਵੇਟ ਲੂਜ਼ ਕਰਨਾ ਚਾਹੁੰਦੇ ਆ, ਤੁਹਾਨੂੰ ਓਬੀਅਸਲੀ ਕੈਲਰੀ ਡੈਫੀਸ਼ੀਟ ਵਿੱਚ ਖਾਣੀ ਚਾਹੀਦੀ ਆ। ਅਤੇ ਜਿਹੜੀ ਤੁਸੀਂ ਐਨ ਐਵਰੇਜ ਸੇਮ ਉਹੀ ਚੀਜ਼ ਵਾਈਸ ਵਰਸਾ 200 ਤੋਂ 300 ਕੈਲਰੀਜ਼ ਲੈਸ ਖਾਓਗੇ ਕਿ ਜਿਹੜਾ ਤੁਸੀਂ ਵੇਟ ਲੂਜ਼ ਕਰ ਸਕੋ, ਹੈ ਨਾ। ਹੁਣ ਜੇ ਤੁਸੀਂ ਇੱਥੇ ਇੱਕ ਐਗਜ਼ਾਮਪਲ ਦੇ ਦਿੰਦਾ, ਜੇ ਮੈਂ ਆਪਣੀ ਐਗਜ਼ਾਮਪਲ ਦੇਵਾਂ ਕਿ ਮੇਰਾ ਵੇਟ ਹੈ ਨਾ 83 kg ਆ, ਜੇ ਮੈਂ ਵੇਟ ਮੇਨਟੇਨ ਕਰਨਾ ਚਾਹੁੰਦਾ ਆ ਅਤੇ ਮੈਂ ਸੇਮ ਅਮਾਊਂਟ ਆਫ ਕੈਲਰੀਜ਼, ਸੇਮ ਅਮਾਊਂਟ ਆਫ ਫੂਡ ਖਾਊਂਗਾ ਕਿ ਜਿੰਨਾ ਮੈਂ ਥਰੂ ਆਊਟ ਦ ਡੇ ਬਰਨ ਕਰਦਾ ਹਾਂ। ਜੇ 70% ਮੇਰੇ ਬੋਡੀ ਫੰਕਸ਼ਨ ਅਪਰੇਟ ਕਰਨ ਨੂੰ ਯੂਜ਼ ਕਰਦੀ ਆ, ਅਤੇ ਰੈਸਟ ਜਿਹੜਾ 20% ਆ ਉਹ ਮੈਨੂੰ ਫਿਜ਼ੀਕਲ ਐਕਟੀਵਿਟੀਜ਼ 'ਚ ਯੂਜ਼ ਕਰਨਾ ਪੈਣਾ, ਅਤੇ 10% ਮੇਰੀ ਬੋਡੀ ਨੇ ਕੈਲਰੀਜ਼ ਯੂਜ਼ ਕਰਨੀ ਹੈ ਕਿ ਜਿਹੜਾ ਫੂਡ ਮੈਂ ਖਾਧਾ ਆ ਉਹਨੂੰ ਡਾਈਜੈਸਟ ਕਰਨ ਵਾਸਤੇ। ਅਤੇ ਜੇ ਸਿਨਾਰੀਓ ਡਿਫਰੈਂਟ ਹੈ, ਜੇ ਮੈਂ ਵੇਟ ਗੇਨ ਕਰਨਾ ਚਾਹੁੰਦਾ ਹੈ ਜਾਂ ਫਿਰ ਮੈਂ ਮਸਲ ਗੇਨ ਕਰਨਾ ਚਾਹੁੰਦਾ ਹਾਂ, ਅਤੇ ਤਾਂ ਮੈਂ ਪਲੱਸ ਜਿੰਨੀਆਂ ਕੈਲਰੀਜ਼ ਮੈਂ ਖਾ ਰਿਹਾ ਕਰੰਟਲੀ, ਅਤੇ ਉਹਦੇ ਤੋਂ ਮੈਨੂੰ 200 to 300 ਕੈਲਰੀਜ਼ ਮੈਨੂੰ ਪਲੱਸ ਖਾਣੀਆਂ ਪੈਣੀਆਂ ਵੇਟ ਗੇਨ ਕਰਨ ਵਾਸਤੇ, ਕਿਉਂਕਿ ਮੈਂ ਆਲਰੇਡੀ ਮੇਨਟੇਨੈਂਸ ਕੈਲਰੀਜ਼ ਖਾ ਰਿਹਾ ਸੀ, ਮੈਨੂੰ ਪਤਾ ਮੇਰੀਆਂ ਮੇਨਟੇਨੈਂਸ ਕੈਲਰੀਜ਼ ਕਿੰਨੀਆਂ ਆ। ਅਤੇ ਦੈਨ ਨੈਕਸਟ ਚੀਜ਼ ਮੈਂ ਕੀ ਕਰੂੰਗਾ, ਮੈਂ ਕੈਲਰੀਜ਼ 200-300 ਕੈਲਰੀਜ਼ ਐਕਸਟਰਾ ਖਾਊਂਗਾ ਵੇਟ ਗੇਨ ਕਰਨ ਵਾਸਤੇ। ਅਤੇ ਵਾਈਸ ਵਰਸਾ ਜੇ ਮੈਂ ਵੇਟ ਲੂਜ਼ ਕਰਨਾ ਚਾਹੁੰਦਾ ਹਾਂ ਅਤੇ ਮੈਂ 200 ਤੋਂ 300 ਕੈਲਰੀਜ਼ ਘੱਟ ਖਾਊਂਗਾ ਕਿ ਜਿਹੜਾ ਮੈਂ ਵੇਟ ਜਲਦੀ ਲੂਜ਼ ਕਰ ਸਕਾਂ। ਜੇ ਇੱਕ ਸਾਇੰਟੀਫਿਕ ਵੇ ਨਾਲ ਗੱਲ ਕਰੀਏ ਕਿ ਇੱਕ ਐਨ ਐਵਰੇਜ ਕਿ ਜਿਹੜੀ ਇੱਕ ਵੂਮਨ ਵਾਸਤੇ ਆ ਉਹ 2000 ਕੈਲਰੀਜ਼ ਹੋਣੀਆਂ ਚਾਹੀਦੀਆਂ ਪਰ ਡੇ ਦੀ ਰਿਕੁਆਇਰਮੈਂਟਸ, ਅਤੇ ਜਿਹੜਾ ਮੇਲ ਆ ਉਹਦੇ ਵਾਸਤੇ 2500 ਕੈਲਰੀਜ਼ ਹੋਣੀਆਂ ਚਾਹੀਦੀਆਂ ਪਰ ਡੇ ਦੀ। ਬਟ ਇਹ ਸਾਰੀਆਂ ਚੀਜ਼ਾਂ ਹੋਰ ਕਈ ਚੀਜ਼ਾਂ 'ਤੇ ਡਿਪੈਂਡ ਕਰਦੀਆਂ ਕਿ ਕਹਿ ਲਓ ਕਿ ਤੁਹਾਡਾ ਵੇਟ ਕਿੰਨਾ ਆ, ਤੁਹਾਡੀ ਹਾਈਟ ਕਿੰਨੀ ਆ ਨਾ, ਤੁਹਾਡਾ ਐਕਟੀਵਿਟੀ ਲੈਵਲ ਡੇ ਟੂ ਡੇ ਕਿੰਨਾ ਆ, ਅਤੇ ਇਹ ਸਾਰੀਆਂ ਚੀਜ਼ਾਂ 'ਤੇ ਡਿਪੈਂਡ ਕਰਦਾ ਕਿ ਕਿਵੇਂ ਐ ਨਹੀਂ ਹੋ ਸਕਦਾ ਕਿ ਜੇ ਮੇਰੀਆਂ ਕੈਲਰੀਜ਼ ਮੇਨਟੇਨੈਂਸ ਕੈਲਰੀਆਂ 2500 ਆ ਕਿ ਇਹਦਾ ਮਤਲਬ ਇਹ ਨਹੀਂ ਕਿ ਤੁਹਾਡੀਆਂ ਵੀ 2500 ਹੋ ਗਈਆਂ, ਕਿ ਤੁਹਾਡੀ ਏਜ ਵੀ ਮੈਟਰ ਕਰਦੀ ਆ, ਤੁਹਾਡਾ ਬੋਡੀ ਵੇਟ ਮੈਟਰ ਕਰਦਾ ਆ ਨਾ, ਅਤੇ ਹੋਰ ਚੀਜ਼ਾਂ ਮੈਟਰ ਕਰਦੀਆਂ ਆ ਕਿ ਦੈਟਸ ਹਾਊ ਯੂ ਫਾਈਂਡ ਆਊਟ ਕਿ ਤੁਹਾਡਾ ਮੇਨਟੇਨੈਂਸ ਕੈਲਰੀਆਂ ਕੀ ਆ। ਜੇ ਤੁਹਾਨੂੰ ਇਸ ਰਿਲੇਟਡ ਕੋਈ ਵੀ ਹੈਲਪ ਚਾਹੀਦੀ ਹੈ ਕਿ ਤੁਸੀਂ ਫਾਈਂਡ ਆਊਟ ਕਰਨਾ ਚਾਹੁੰਦੇ ਆ ਕਿ ਤੁਹਾਡੀਆਂ ਮੇਨਟੇਨੈਂਸ ਕੈਲਰੀਜ਼ ਕਿੰਨੀਆਂ ਹੈ, ਅਤੇ ਤੁਹਾਨੂੰ ਵੇਟ ਗੇਨ ਕਰਨ ਲਈ ਕਿੰਨੀਆਂ ਕੈਲਰੀਜ਼ ਸਰਪਲਸ, ਕਿੰਨੀਆਂ ਕੈਲਰੀਜ਼ ਤੁਹਾਨੂੰ ਜ਼ਿਆਦਾ ਖਾਣੀਆਂ ਪੈਣਗੀਆਂ, ਅਤੇ ਤੁਹਾਨੂੰ ਵੇਟ ਲੂਜ਼ ਕਰਨ ਲਈ ਕਿੰਨੀਆਂ ਕੈਲਰੀਜ਼ ਘੱਟ ਖਾਣੀਆਂ ਪੈਣਗੀਆਂ, ਅਤੇ ਤੁਸੀਂ ਇਸ ਵੀਡੀਓ ਥੱਲੇ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਆ, ਅਤੇ ਮੈਂ ਤੁਹਾਡੇ ਲਈ ਫਾਈਂਡ ਆਊਟ ਕਰ ਸਕਦਾ ਹਾਂ ਕਿ ਮੇਨਟੇਨੈਂਸ ਕੈਲਰੀਜ਼ ਕਿੱਦਾਂ ਤੁਸੀਂ ਫਾਈਂਡ ਆਊਟ ਕਰਨੀਆਂ ਅਤੇ ਕਿੱਦਾਂ ਤੁਸੀਂ ਸਰਪਲਸ ਜਾਂ ਡੈਫੀਸ਼ੀਟ ਕੈਲਰੀਜ਼ ਖਾ ਸਕਦੇ ਆ। ਕੈਲਰੀਜ਼ ਦੀ ਤਾਂ ਗੱਲ ਹੋ ਰਹੀ ਸੀਗੀ, ਅਤੇ ਹੁਣ ਅਗਲੇ ਪਾਰਟ 'ਚ ਆਪਾਂ ਇਸ ਚੀਜ਼ ਦੀ ਡਿਸਕਸ਼ਨ ਕਰ ਲੈਂਦੇ ਆ ਕਿ ਹੁਣ ਸਾਡੀ ਇਹ ਚੀਜ਼ ਕਲੀਅਰ ਹੋ ਗਈ ਕਿ ਕੈਲਰੀਜ਼ ਕੀ ਆ, ਕਿ ਹੈ ਨਾ ਕੈਲਰੀਜ਼ ਦੇ ਥਰੂ ਆਊਟ ਦਾ ਡੇ ਵਰਕ ਕਿੱਦਾਂ ਕਰਦੀ ਆ, ਅਤੇ ਕੈਲਰੀਜ਼ ਤੁਸੀਂ ਮੇਨਟੇਨੈਂਸ ਕੈਲਰੀਜ਼ ਕਿੱਦਾਂ ਫਾਈਂਡ ਆਊਟ ਕਰਨੀਆਂ ਹੈ, ਅਤੇ ਤੁਸੀਂ ਸਰਪਲਸ ਡੈਫੀਸ਼ੀਟ ਕਿੱਦਾਂ ਖਾਣਾ ਹੈ। ਅਤੇ ਹੁਣ ਅਗਲੀ ਚੀਜ਼ ਆਪਾਂ ਇਸ ਬਾਰੇ ਡਿਸਕਸ ਕਰਾਂਗੇ ਕਿ ਜਿਹੜੇ ਤੁਸੀਂ ਫੂਡ ਖਾਂਦੇ ਆ ਉਹਦੇ ਵਿੱਚੋਂ ਤੁਹਾਨੂੰ ਪ੍ਰੋਟੀਨ ਮਿਲਦਾ ਆ, ਕਾਰਬਸ ਮਿਲਦੇ ਆ ਜਿਹਨੂੰ ਆਪਾਂ ਕਾਰਬੋਹਾਈਡਰੇਟਸ ਬੋਲਦੇ ਆ, ਤੁਹਾਨੂੰ ਫੈਟ ਮਿਲਦੀ ਆ, ਅਤੇ ਇਸ ਸਬਸਟਾਂਸ 'ਚ ਕਿੰਨੀ ਜ਼ਿਆਦਾ ਕੈਲਰੀਜ਼ ਹੁੰਦੀਆਂ ਹੈ ਕਿ ਉਹ ਈਜ਼ੀ ਆ ਕਿ ਜਿਹੜਾ ਪ੍ਰੋਟੀਨ ਅਤੇ ਕਾਰਬਸ ਆ, ਜੇ 1 ਗ੍ਰਾਮ ਪ੍ਰੋਟੀਨ ਆ ਜਾਂ 1 ਗ੍ਰਾਮ ਕਾਰਬਸ ਆ ਉਹਦੇ ਵਿੱਚੋਂ ਤੁਹਾਨੂੰ 4 ਕੈਲਰੀਜ਼ ਮਿਲਦੀਆਂ ਹੈ, ਅਤੇ ਫੈਟ ਇਹ ਸਭ ਤੋਂ ਜ਼ਿਆਦਾ ਕੈਲਰੀਜ਼ ਫੈਟ ਵਿੱਚ ਹੁੰਦੀਆਂ ਆ ਕਿ ਫੈਟ ਵਿੱਚ 1 ਗ੍ਰਾਮ ਫੈਟ ਵਿੱਚ 9 ਕੈਲਰੀਜ਼ ਹੁੰਦੀਆਂ ਆ। ਅਤੇ ਦੁਬਾਰਾ ਫਿਰ ਮੈਂ ਰਿਪੀਟ ਕਰਦਾ ਹਾਂ ਕਿ ਪ੍ਰੋਟੀਨ ਅਤੇ ਕਾਰਬਸ ਵਿੱਚ 4 ਕੈਲਰੀਜ਼ ਹੁੰਦੀਆਂ ਹੈ, 1 ਗ੍ਰਾਮ ਪ੍ਰੋਟੀਨ ਅਤੇ ਕਾਰਬਸ ਵਿੱਚ 4 ਕੈਲਰੀਜ਼, ਅਤੇ 1 ਗ੍ਰਾਮ ਫੈਟ ਵਿੱਚ 9 ਕੈਲਰੀਜ਼ ਹੁੰਦੀਆਂ ਆ। ਅਤੇ ਹੁਣ ਇੱਥੇ ਤੁਹਾਡੇ ਦਿਮਾਗ 'ਚ ਇਹ ਚੀਜ਼ ਜ਼ਰੂਰ ਆਈ ਹੋਣੀ ਹੈ ਕਿ ਹੈ ਨਾ ਕਿ ਫੈਟ ਵਿੱਚ ਜ਼ਿਆਦਾ ਕੈਲਰੀਜ਼ ਆ, ਕਿ ਸਾਨੂੰ ਫੈਟ ਅਵੋਇਡ ਕਰਨੀ ਚਾਹੀਦੀ ਆ, ਬਟ ਇੱਦਾਂ ਨਹੀਂ ਹੁੰਦੀ, ਇੱਦਾਂ ਬੋਡੀ ਵਰਕ ਨਹੀਂ ਕਰਦੀ। ਜੇ ਤੁਸੀਂ ਕੋਈ ਵੀ ਚੀਜ਼ ਮਿਸ ਆਊਟ ਕਰੋਗੇ ਜਾਂ ਉਹਨੂੰ ਇਗਨੋਰ ਕਰੋਗੇ ਕਿ ਤੁਸੀਂ ਕੈਲਰੀਜ਼ ਮੈਨੇਜ ਕਰਨਾ ਚਾਹੁੰਦੇ ਆ, ਕਿ ਤੁਹਾਡੀ ਬੋਡੀ ਪ੍ਰੋਪਰਲੀ ਫੰਕਸ਼ਨ ਨਹੀਂ ਕਰੂਗੀ, ਹੈ ਨਾ। ਕਿ ਇੱਥੇ ਇਹ ਚੀਜ਼ ਮੈਟਰ ਕਰਦੀ ਹੈ, ਜੇ ਕੋਈ ਵੀ ਚੀਜ਼ ਤੁਸੀਂ ਹੈ ਨਾ ਓਬੀਅਸਲੀ ਜੇ ਤੁਸੀਂ ਜ਼ਿਆਦਾ ਅਮਾਊਂਟ 'ਚ ਖਾਓਗੇ ਉਹਦੇ ਨੁਕਸਾਨ ਹੀ ਆ, ਜਾਂ ਤੁਸੀਂ ਬਿਲਕੁਲ ਨਹੀਂ ਖਾਓਗੇ ਜਾਂ ਘੱਟ ਖਾਓਗੇ ਉਹਦੇ ਵੀ ਨੁਕਸਾਨ ਆ, ਕਿ ਤੁਹਾਨੂੰ ਇੱਕ ਪ੍ਰੋਪਰ ਬੈਲੈਂਸ ਫਾਈਂਡ ਆਊਟ ਕਰਨਾ ਪੈਣਾ ਕਿ ਕਿੰਨੀ ਫੈਟ ਦੀ ਜ਼ਰੂਰਤ ਆ ਤੁਹਾਡੀ ਬੋਡੀ ਨੂੰ, ਕਿੰਨੀ ਕਾਰਬਸ ਦੀ ਅਤੇ ਕਿੰਨੇ ਪ੍ਰੋਟੀਨ ਦੀ। ਐਂਡ ਵਿੱਚ ਆਹ ਛੋਟੀ ਜਿਹੀ ਟਿਪ ਐਡ ਔਨ ਕਰਨਾ ਚਾਹੁੰਦਾ ਕਿ ਮੈਜੋਰਟੀ ਆਫ ਲੋਕਾਂ ਨੂੰ ਜਿਹਨਾਂ ਨੂੰ ਪਤਾ ਹੈ ਕੈਲਰੀਜ਼ ਕਿੱਦਾਂ ਕਾਊਂਟ ਹੁੰਦੀਆਂ, ਕਿ ਓਬੀਅਸਲੀ ਤੁਸੀਂ ਕੈਲਰੀਜ਼ ਜੇ ਕੋਈ ਫਰੂਟ ਆ, ਕੋਈ ਵੈਜੀਟੇਬਲ, ਤੁਸੀਂ ਉਹਦੇ ਗੂਗਲ 'ਤੇ ਹੀ ਸਰਚ ਕਰਨਗੇ ਕਿ ਹਾਂ ਇਸ ਸਪੈਸੀਫਿਕ ਫੂਡ ਵਿੱਚ ਹੈ ਨਾ ਜਾਂ ਕੋਈ ਫਰੂਟ ਹੈ ਇਹਦੇ ਵਿੱਚ ਕਿੰਨੀਆਂ ਕੈਲਰੀਜ਼ ਆ, ਦੈਨ
ਕਿ ਅਦਰ ਸਾਈਡ ਕਿ ਮੈਜੋਰਟੀ ਆਫ ਜਿਹੜੀਆਂ ਚੀਜ਼ਾਂ ਆ ਉਹਨਾਂ ਦੀ ਪੈਕੇਜਿੰਗ 'ਤੇ ਵੀ ਆਲਰੇਡੀ ਲਿਖਿਆ ਹੁੰਦਾ ਹੈ ਕਿ ਕਿੰਨੀਆਂ ਕੈਲਰੀਜ਼ ਆ ਨਾ, ਕੀ ਇਹਦੇ ਵਿੱਚ ਨਿਊਟ੍ਰੀਸ਼ਨ ਵੈਲਿਊ ਆ। ਕਿ ਜੇ ਤੁਸੀਂ ਦੇਖੋਗੇ ਕੋਈ ਵੀ ਪੈਕੇਟ ਆ ਨਾ, ਕੋਈ ਵੀ ਪੈਕੇਜਿੰਗ ਵਾਲੀ ਚੀਜ਼ ਆ, ਜੇ ਉਹਦੇ ਪਿੱਛੇ ਤੁਸੀਂ ਘੁਮਾ ਕੇ ਦੇਖੋਗੇ ਉੱਥੇ ਨਿਊਟ੍ਰੀਸ਼ਨ ਵਾਲਾ ਸੈਕਸ਼ਨ ਬਣਿਆ ਹੁੰਦਾ ਕਿ ਜਿਹਦੇ ਤੁਸੀਂ ਚੈੱਕਆਊਟ ਕਰ ਸਕਦੇ ਆ ਕਿ ਕਿੰਨੀ ਇਹਦੀ ਨਿਊਟ੍ਰੀਸ਼ਨ ਵੈਲਿਊ ਕੀ ਹੈ, ਇਹਦੀਆਂ ਕੈਲਰੀਜ਼ ਕਿੰਨੀਆਂ, ਅਤੇ ਤੁਸੀਂ ਫਾਈਂਡ ਆਊਟ ਕਰ ਸਕਦੇ ਕਿੰਨੀਆਂ ਕੈਲਰੀਜ਼ ਆ। ਪਰ ਇੱਥੇ ਮੈਂ ਕਈ ਵਾਰੀ ਨੋਟਿਸ ਕੀਤਾ ਕਿ ਕਈ ਲੋਕ ਇੱਕ ਗਲਤੀ ਕਰਦੇ ਆ ਕਿ ਜਦੋਂ ਇੱਕ ਪੈਕੇਜਿੰਗ 'ਤੇ ਲਿਖਿਆ ਹੈ ਕਿ ਇਹਦੀ ਇੱਕ ਸਰਵਿੰਗ ਵਿੱਚ 100 ਕੈਲਰੀਜ਼ ਆ, ਕਿ ਦੈਟ ਡਜ਼ਨਟ ਮੀਨ ਯੂ ਗੋਨਾ ਗੈਟ 100 ਕੈਲਰੀਜ਼ ਫਰੋਮ ਦੈਟ ਫੂਡ। ਕਿ ਉਹਦਾ ਮਤਲਬ ਇਹ ਨਹੀਂ ਹੈ ਕਿ ਜੇ ਉਹਦੇ 'ਤੇ 100 ਕੈਲਰੀਜ਼ ਲਿਖੀਆਂ ਹੈ ਕਿ ਤੁਸੀਂ ਵੀ ਤੁਹਾਨੂੰ ਵੀ ਉਹਦੇ ਤੋਂ 100 ਕੈਲਰੀਜ਼ ਹੀ ਮਿਲਣੀਆਂ, ਕਿਉਂਕਿ ਇਹ ਟੋਟਲੀ ਡਿਫਰੈਂਟ ਆ ਕਿ ਜਿਹੜੀ ਤੁਹਾਡੀ ਡਾਈਜੈਸ਼ਨ ਆ, ਜਿੱਦਾਂ ਤੁਸੀਂ ਫੂਡ ਡਾਈਜੈਸਟ ਕਰਦੇ ਆ, ਕਿ ਤੁਹਾਡੀ ਜਿਹੜਾ ਬੋਡੀ ਆ ਉਹ ਡਿਫਰੈਂਟਲੀ ਡਾਈਜੈਸਟ ਕਰਦੀ ਆ, ਉਹਨਾਂ ਨੂੰ ਤੁਹਾਡੀ ਬੋਡੀ ਨੂੰ ਡਿਫਰੈਂਟ ਅਮਾਊਂਟ ਆਫ ਕੈਲਰੀਜ਼ ਦੀ ਲੋੜ ਆ ਫੂਡ ਡਾਈਜੈਸਟ ਕਰਨ ਲਈ। ਫੋਰ ਐਗਜ਼ਾਮਪਲ ਜੇ ਮੈਂ 100 ਕੈਲਰੀਜ਼ ਦੀ ਕੋਈ ਚੀਜ਼ ਖਾਂਦਾ ਆ ਅਤੇ ਜੇ ਮੇਰੀ ਬੋਡੀ 10% ਕੈਲਰੀਜ਼ ਡਾਈਜੈਸ਼ਨ ਵਾਸਤੇ ਯੂਜ਼ ਕਰਦੀ ਆ, ਅਤੇ 10 ਕੈਲਰੀਜ਼ ਮੇਰੀ ਬੋਡੀ ਨੇ ਸਿਰਫ ਉਹਨੂੰ ਫੂਡ ਨੂੰ ਡਾਈਜੈਸਟ ਕਰਨ ਲਈ ਯੂਜ਼ ਕੀਤੀਆਂ, ਅਤੇ ਰਹਿ ਗਈਆਂ ਕਿੰਨੀਆਂ, ਅਤੇ 90 ਕੈਲਰੀਜ਼ ਰਹਿ ਗਈਆਂ, ਅਤੇ ਜਿਹੜੀਆਂ ਮੈਂ ਐਕਚੁਅਲੀ ਮੇਰੀ ਬੋਡੀ ਜਿਹੜੀ ਕੰਜ਼ਿਊਮ ਕਰ ਰਹੀ ਹੈ, ਕਿ ਜੇ ਤੁਸੀਂ 10 ਡਾਈਜੈਸ਼ਨ ਵਾਲੀਆਂ ਕੱਢ ਦਿੱਤੀਆਂ ਜਾਵੇ। ਪਰ ਇਹ ਚੀਜ਼ ਡਿਫਰੈਂਟ ਪਰਸਨ ਲਈ ਡਿਫਰੈਂਟ ਹੁੰਦੀ ਹੈ। ਜੇ ਡਿਫਰੈਂਟ ਪਰਸਨ ਦੀ ਬੋਡੀ 15% 10 to 15 ਜਾਂ 20% ਡਾਈਜੈਸ਼ਨ ਵਾਸਤੇ ਯੂਜ਼ ਕਰਦੀ ਆ, ਹੈ ਨਾ, ਕਿ ਗਟ ਬੈਕਟੀਰੀਆ ਵੀ ਮੈਟਰ ਕਰਦਾ ਇਸ ਚੀਜ਼ ਵਿੱਚ। ਓਬੀਅਸਲੀ ਤੁਹਾਡੇ ਬੋਡੀ ਦਾ ਸਾਈਜ਼ ਮੈਟਰ ਕਰਦਾ ਹੈ, ਤੁਹਾਡੀ ਏਜ ਮੈਟਰ ਕਰਦੀ ਹੈ, ਤੁਹਾਡਾ ਜੈਂਡਰ ਮੈਟਰ ਕਰਦਾ ਹੈ। ਜੇ ਤੁਹਾਡੀ ਬੋਡੀ ਡਾਈਜੈਸਟ ਕਰਨ ਲਈ ਐਕਸਟਰਾ ਕੈਲਰੀਜ਼ ਰਿਕੁਆਇਰ ਆ, ਕਿ ਮੇਬੀ ਹੋ ਸਕਦਾ ਕਿ ਉਹ 100 ਕੈਲਰੀਜ਼ ਵਾਲੀ ਫੂਡ ਵਿੱਚੋਂ ਕਿ ਤੁਹਾਡੀ ਬੋਡੀ 20 ਕੈਲਰੀਜ਼ ਓਨਲੀ ਬਰਨ ਕਰ ਰਹੀ ਆ ਉਹ ਫੂਡ ਨੂੰ ਡਾਈਜੈਸਟ ਕਰਨ ਵਾਸਤੇ, ਹੈ ਨਾ, ਕਿ ਤੁਸੀਂ ਓਨਲੀ 80 ਕੈਲਰੀਜ਼ ਖਾ ਰਹੇ ਆ ਉਹਨਾਂ ਚੀਜ਼ਾਂ ਵਿੱਚੋਂ। ਇਹ ਚੀਜ਼ ਹਰੇਕ ਫੂਡ 'ਤੇ ਐਕਟ ਨਹੀਂ ਕਰਦੀ ਹੈ। ਕਿ ਹੁਣ ਕਹਿ ਲਓ ਕਿ ਇਹ ਚੀਜ਼ ਵੈਜੀਟੇਬਲਸ ਲਈ ਇਹ ਚੀਜ਼ ਮੈਟਰ ਕਰਦੀ ਆ। ਕਹਿ ਲਓ ਕਿ ਤੁਸੀਂ ਚਿਪਸ ਆ, ਹੈ ਨਾ, ਤੁਸੀਂ ਪੋਟੈਟੋ ਚਿਪਸ ਖਾ ਰਹੇ ਆ, ਉਹਦੇ ਲਈ ਇਹ ਚੀਜ਼ ਟੋਟਲੀ ਡਿਫਰੈਂਟ ਹੋ ਸਕਦੀ ਹੈ। ਜੇ ਤੁਸੀਂ 100 ਕੈਲਰੀਜ਼ ਦੇ ਪੋਟੈਟੋ ਚਿਪਸ ਦਾ ਬੈਗ ਖਾਧਾ, ਮੇਬੀ ਤੁਸੀਂ 100 ਹੀ ਕੈਲਰੀਜ਼ ਤੁਸੀਂ ਨੈਟ ਕੀਤੀਆਂ, 100 ਦੀਆਂ 100 ਕੈਲਰੀਜ਼ ਹੀ ਗਈਆਂ, ਕਿਉਂਕਿ ਪੋਟੈਟੋ ਚਿਪਸ ਈਜ਼ੀਲੀ ਡਾਈਜੈਸਟੇਬਲ ਆ, ਕਿ ਤੁਹਾਡੀ ਬੋਡੀ 'ਤੇ ਤੁਹਾਡੀ ਗੱਟ 'ਤੇ ਹੈਵੀ ਨਹੀਂ ਹੈ, ਕਿ ਤੁਸੀਂ ਉਹ ਸਾਰੇ ਜਿਹੜੇ 100 ਕੈਲਰੀਜ਼ ਤੁਸੀਂ ਪੋਟੈਟੋ ਚਿਪਸ ਤੋਂ ਖਾਧੀਆਂ ਉਹ ਸਾਰੀਆਂ ਤੁਸੀਂ ਕੰਜ਼ਿਊਮ ਹੀ ਕੀਤੀਆਂ ਹੈ, ਕਿ ਜ਼ਿਆਦਾ ਕੋਈ એનર્ਜੀ ਯੂਜ਼ ਨਹੀਂ ਹੋਈ ਹੈ ਡਾਈਜੈਸ਼ਨ ਵਾਸਤੇ। ਐਂਡ ਵਿੱਚ ਮੈਂ ਇੱਕੋ ਹੀ ਚੀਜ਼ ਮੈਂਸ਼ਨ ਕਰੂੰਗਾ ਕਿ ਜੇ ਤੁਹਾਨੂੰ ਵੀ ਕੋਈ ਵੀ ਤਰ੍ਹਾਂ ਦੀ ਹੈਲਪ ਦੀ ਜ਼ਰੂਰਤ ਹੈ, ਕਿ ਤੁਹਾਨੂੰ ਫਾਈਂਡ ਆਊਟ ਕਰਨ ਦੀ ਕਿ ਪ੍ਰੋਟੀਨ ਫੂਡ ਦੇ ਆਪਸ਼ਨ ਤੁਹਾਨੂੰ ਨਹੀਂ ਪਤਾ, ਜਾਂ ਕਾਰਬਸ ਰਿਲੇਟਡ ਕਿਹੜੇ ਫੂਡ ਤੁਹਾਨੂੰ ਖਾਣੇ ਚਾਹੀਦੇ ਆ, ਅਵੋਇਡ ਕਰਨੇ ਚਾਹੀਦੇ ਆ, ਸੇਮ ਤੁਹਾਨੂੰ ਫੈਟ ਰਿਲੇਟਡ ਕਿਹੜੇ ਫੂਡ ਤੁਹਾਨੂੰ ਤਾਂ ਆਪਣੀ ਡਾਇਟ ਵਿੱਚ ਅਡੈਪਟ ਕਰਨੇ ਚਾਹੀਦੇ ਆ, ਤੁਸੀਂ ਉਹਦੇ ਰਿਲੇਟਡ ਮੈਨੂੰ ਕਮੈਂਟ ਕਰ ਸਕਦੇ ਆ, ਹੈ ਨਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ।